ਸਲਵਾਤ ਦੀ ਆਵਾਜ਼ ਢਿੱਲੀ ਹੈ ਉੱਚੀ ਸਲਵਾਤ ਥੋੜ੍ਹੀ ਜਿਹੀ ਆਵਾਜ਼ ਖੋਲ ਮੈਕ ਦੀ ਵੀ ਖੋਲ ਅਤੇ ਉਂਝ ਖੋਲ ਆਵਾਜ਼ ਕਾਫੀ ਮਜਮੈ ਬੁਲੰਦ ਆਵਾਜ਼ ਨਾਲ ਸਲਵਾਤ ਪੜ੍ਹੋ ਅੱਲਾਹੁਮਾ ਆਪਣੇ ਜੈਜ਼ ਜੈਜ਼ ਹਾਜਾਤ ਦੀ ਕਬੂਲੀਅਤ ਵਾਸਤੇ ਬੁਲੰਤਰ ਸਲਵਾਤ ਪੜ੍ਹੋ ਅੱਲਾਹੁਮਾ ਇੱਕ ਸਲਵਾਤ ਲਾਵਾਰਿਸ ਮੋਮਿਨੀਨੋ ਮੋਮਿਨਾਤ ਵਾਸਤੇ ਜਿਨ੍ਹਾਂ ਦਾ ਫਾਤਿਹਾ ਪੜ੍ਹਨ ਵਾਲਾ ਕੋਈ ਨਹੀਂ ਉੱਚੀ ਸਲਵਾਤ ਪੜ੍ਹੋ ਅੱਲਾਹੁਮਾ ਆਪਣੇ ਆਪਣੇ ਮਰਹੂਮੀਨ ਦੇ ਬੁਲੰਦੀਏ ਦਰਜਾਤ ਵਾਸਤੇ ਬੁਲੰਤਰ ਸਲਵਾਤ ਪੜ੍ਹੋ ਬਾਨੀਆਂ ਦੇ ਮਰਹੂਮੀਨ ਦੇ ਬੁਲੰਦੀਏ ਦਰਜਾਤ ਦੀ ਖਾਤਰ ਉੱਚੀ ਸਲਵਾਤ ਪੜ੍ਹੋ ਨਾਰਾ ਤਕਬੀਰ ਨਾਰਾ ਰਿਸਾਲਤ ਨਾਰਾ ਹੈਦਰੀ ਇਬਾਦਤ ਹੈ ਮਿਲਕ ਹੈਦਰੀ ਉੱਚਾ ਨਾਰਾ ਹੈਦਰੀ ਚੌਥਾ ਨਾਰਾ ਹੈਦਰੀ ਦੋਵੇਂ ਹੱਥ ਬੁਲੰਦ ਕਰਕੇ ਪੂਰੀ ਜੁਰਅਤ ਨਾਲ ਪੰਜਵਾਂ ਨਾਰਾ ਹੈਦਰੀ ਯਾ ਅਲੀ ਅਲੈ ਸਲਾਤੋ ਵਸਲਾਮ ਸਲਵਾਤ ਬੁਲੰਦ ਆਵਾਜ਼ ਨਾਲ ਪੜ੍ਹੋ ਆਊਜ਼ ਬਿੱਲਾਹ ਮਿਨ ਸ਼ੈਤਾਨ ਰਜੀਮ ਬਿਸਮਿਲ੍ਲਾਹ ਸਲਾਮ ਵੱਲਾ ਮਨ ਕਾਉਨ ਨਬੀਅਨ ਵਯਾਦਮਾ ਬੈਨਾਲ ਮਾਵਦੀਨ ਸਲਵਾਤ ਸਯਾਦ ਸਗਲੈਨ ਅਸ਼ਾਮ ਸੈਲ ਮਸ਼ਰੇ ਗਾਇਨ ਵਾਲ ਮਗਰੇ ਜਦੈਲ ਹਸਨ ਵਾਲ ਹੁਸੈਨ ਅਮੀਰ ਮੁਮਿਨੀਨ ਸਲਵਾਤ ਅਸਲਾਮ ਵਾਲਾ ਜਲੀਲ ਦਿਲ ਮਖਦੂਮ ਦਿਲ ਮਹਿਰੂਮਾ ਦੰਦਿਆ ਲਿਆਓ ਡੱਠਾ ਬਲਦਾ ਤਾਕ ਬਤੂਲ ਉਤੇ ਜਿਹਨੂੰ ਸਮਝ ਆਈਏ ਮੈਂ ਕੀ ਆਖੇ ਮੈਂ ਬਿਸਮਿਲ੍ਲਾ ਕਰਾਂ ਇੱਥੇ ਆਉਂਦਾ ਹੀ ਓਏ ਜਨੋ ਅਲੀ ਦੀਆਂ ਧੀਆਂ ਦੇ ਉਜੜਨ ਦਾ ਦਰਦ ਹੁੰਦਾ ਦੰਦੀਆਂ ਲਿਆ ਥੋੜੇ ਬੰਦਿਆਂ ਹਾਇ ਕੀਤੀ ਹੈ ਮੁਹੰਮਦ ਕਦੀ ਕਫਨ ਮੈਲ ਨਹੀਂ ਹੋਇਆ ਜ਼ਖਮੀ ਹੋ ਗਈ ਇੱਜ਼ਤ ਦਾ ਲਿਆ ਚਾਲੀ ਬੰਦਾ ਅਗਲਾ ਵਣ ਦਾ ਸਮਾਨ ਰਸੂਲ ਦਾ ਬੂਆ ਬਾਹਰੋਂ ਫੌਜ ਅੰਦਰੋਂ ਦਰਵਾਜ਼ਾ ਪਿੱਛੇ ਹੁਸੈਨ ਦੀ ਮਾਂ ਸ਼ੋਰ ਬੁਲੰਦ ਹੋਇਆ ਹੌਲੇ ਹੌਲਿਆ ਦਿਖੜੀਏ ਉੱਚਾ ਨ ਬੋਲੋ ਮੇਰੀਆਂ ਧੀਆਂ ਡਰ ਗਈਆਂ
आया बंदा मजलिस जोवे दिल च कबरे हुसैन होवे हाय न करे दिल ही नहीं मनेंदा भाई जान मुसलमान आई हो जी आजर दिता है दरवाजे नु गुलजार भाई बहाल आई ने जल्द होया दरवाजा गिराया ने होया के मैं खड़ा दा डठा बलदा ताक बतूल उते झणी खाक उते जहराए वारे गुजर दे लोग तड़प दी रही तले हसान हुसैन दी माए ते पई रो के आखे हाय वफिजा को कर बाबे नू इतलाए वा तेरी धी नू मात मरे दी पई है मैं गुबायान छुड़ाए जी नौकरा जी बिस्मिल्ला वा तेरी धी नू मात वा मरे दी पई है मैं गुबायान छुड़ाए जी बिस्मिल्ला करा वो तेरी धीनू मात मरे दी पई है मैं कुंबा बायान छुड़ाए जी बिस्मिल्लाह करा जितने आजादार टोरैन वैनो करना है जड़ा बहन भिरा मुसल्ले ते अतागीत दिल च कबरे हुसैन होवे हुसैन दी मां दे दुखां ते हाय न करे भाई जान हो ही नहीं सकदा दाई नू जवा क्या दाई भज पई जितने दियां दे पेके टोराएं जान देन दी जदा पेके दरवाजे थे आवे बाबा पुछे आदि ठीका भिरा पुछे ना दे वीरन चंगी वदी निभदी है दंदी आले हो जद मां मिल दिए कोल वंज बांधी है गल च बई बागे आदि अम्मा मेरे दे दुख आई अम्मा डाडी औखी होइया दाई नबी दी कबर ते आईए दोवे हथ कबर ते रखे न इयो जी अवैन की ते जो नबी दी मजार हलन लग गई है अजादार केड़ा जड़ा है नहीं करेंदा बांधी बांधी मिट्टी ते बह गई है उच्चा रुनी है आदि पइए तू सामगिया है वाधी रल गई आई सुलभ दी लुकान दी जाए वा तेरे उमतिया मारे वेहड़े वेच खड़ी रोंदी है पादर पादर मराए उंदा मौसन मारा गी आई बस भाई यो पढ़ना ही सोनी है कीती है एक हिस्सा इबादत दा मुकम्मल हो गया एक जुमला इज्जत अमीर अल मोमिनीन दा उहदे बाद एक वैण मिंबर आप तो बेहतर पढ़न वाले दे हवाले जितने आजादार हो हुसैन बादशाह दी अम्मा ਤੁਹਾਨੂੰ ਕਿਸੇ ਦਾ ਮੁਹਤਾਜ ਨਾ ਫਰਮਾ ਹੁਸੈਨ ਦੀ ਅੰਮਾ ਬਾਨੀਆਨ ਦਾ ਸਫ਼ੇ ਅਜ਼ਾ ਜ਼ਾਕਿਰੀਨ ਦਾ ਪੜਿਆ ਮੈਂ ਹਕੀਰ ਦੀ ਹਾਜ਼ਰੀ ਵਕਤ ਦਾ ਬਾਦਸ਼ਾਹ ਇਬਾਦਤ ਸ਼ੁਮਾਰ ਫਰਮਾ ਹੁਸੈਨ ਬਾਦਸ਼ਾਹ ਦਾ ਕਰੀਮ ਅੱਲਾ ਬਾਨੀ ਮਜਲਿਸ ਮੇਰੇ ਭਾਈ ਵਾਜਿਬ ਉਲ ਇਤਰਾਮ ਮਾਰ ਗੁਲਾਮ ਅੱਬਾਸ ਔਰ ਭਾਈ ਫਰਖ ਦੇ ਭਿਰਾਵਾਂ ਦੇ ਜੋੜ ਸਲਾਮਤ ਫਰਮਾਵੇ ਇਹਨਾਂ ਦੇ ਇੱਜ਼ਤ ਰਿਜ਼ਕ ਜਾਨ ਮਾਲ 'ਚ ਇਜ਼ਾਫਾ ਫਰਮਾਵੇ ਨਾਲ ਭਿਰਾਵਾਂ ਪੁੱਤਰਾਂ ਦੇ ਸੰਗਤ ਸਾਥ ਦੇ ਮੌਲਾ ਆਬਾਦ ਔਰ ਸ਼ਾਦ ਫਰਮਾਵੇ ਜਿਤਨੇ ਆਜ਼ਾਦਾਰ ਹਾਜ਼ਰ ਹੋ ਜਿਤਨੀਆਂ ਦੁਆਈ ਤੁਹਾਡੇ ਦਿਲ 'ਚ ਜ਼ੁਬਾਨ 'ਤੇ ਨਹੀਂ ਆ ਸਕਦੀਆਂ 14 ਦਾ ਖਾਲਿਕ ਅੱਲਾ ਤੋਂ ਬਿਹਤਰ ਜਾਣਦਾ ਹੁਸੈਨ ਦੇ ਆਜ਼ਾਦਾਰਾਂ ਦੀ ਹਰ ਜਾਇਜ਼ ਖਾਹਿਸ਼ ਪੂਰੀ ਫਰਮਾ ਹੁਸੈਨ ਬਾਦਸ਼ਾਹ ਦਾ ਕਰੀਮ ਅੱਲਾ ਇੱਕ ਅਦਵਾ ਵਾਰਿਸ ਦੇ ਹੁੰਦੇ ਹਾਂ ਬੇਵਾਰਿਸ ਹੋ ਗਏ ਵਾਰਿਸ ਹਕੀਕੀ ਇਮਾਮ ਜ਼ਮਨ ਦੇ ਜ਼ਹੂਰ 'ਚ ਤਾਜੀਲ ਫਰਮਾ ਸਾਨੂੰ ਇਸ ਕਾਬਿਲ ਬਣਾ ਉਸ ਆਪਣੇ ਇਮਾਮ ਦੇ ਕਦਮ ਚੁੰਮਣ ਦੇ ਕਾਬਿਲ ਹੋ ਜਾਵੇ ਦੁਆਵਾਂ ਦੀ ਕਬੂਲੀਅਤ ਵਾਸਤੇ ਮਿਲ ਕੇ ਆਖਿਰ ਤੇ ਉੱਚੀ ਸਲਵਾਤ
خوش نصیب قوم ہے شیعہ جس نو اللہ نے علی جیسا امام عطا کی. بولنا ساؤنڈ والا لگ گیا, ساؤنڈ والا ٹر گیا, خیر ہو. میں کہ خوش نصیب قوم شیعہ جنو اللہ نے علی جیسا بابا امام عطا کی. سات یا ساڑھے سات عرب دی آبادی اس وقت اللہ دی کائنات, ساڑھے سات عرب چوں کچھ بندیاں دے نزدیک مذہب دا ہونا ضروری نہیں, باقی بندیاں دے نزدیک جتنے مذاہب دی تعداد ہے وہ ہے 703. میں کدی فضول جملہ پاکت دے ممبر تے نہیں آکھیا, کیوں جو ممبر دے وارث مجلس وچ موجود ہوں. جتنی دیر پڑھنا ہے پڑھنا ہی ہے, جویں حلالی نوکر بادشاہ علی سنا کریں, ہاتھ وہ چنگا ہوندا ہے جڑا بادشاہ علی نو سلام کریندا ہوئے. جتنے عزادار ہو جس جس مقام تے بیٹھے ہو سونا سن دے پئے ہو, وقت ضائع نہیں کرنا, جملہ تھوڑے حوالے کرنا ہے. 703 مذاہب وچوں جڑا مذہب چاچا اللہ نو ڈھیر پسند ہے اس مذہب دا نام اسلام ہے. بلوے بلوے جڑے ہاتھ بلند ہو گئے, میں بسم اللہ کراں. حیدری جڑا مذہب اللہ نو ڈھیر پسند ہے اس مذہب دا نام اسلام ہے. اپنی زبانی نہیں آکھیا, اول امام دی جھولی ہے, دوسرے امام دا سر ہے. دوسرے امام نے پیو دے چہرے دی تلاوت کر کے فرمایا ہے, بابا دین اسلام شروع ہوئی آدم علیہ السلام تو, ختم ہو گیا نان مصطفیٰ تے. اللہ اگے کیوں نہیں آکھیا جو پسندیدہ دین دین اسلام ہو گیا ہے. ہاتھ وہ بلند ہو سی جندہ بولن میرے امام نو چنگا لگدا ہوئے. ممبر دی قسم ہے اول امام پتر دے پاسے ڈٹھا, مسکرا کے فرمایا, بچڑا اس واسطے اللہ نو اے دین پسند آ گیا ہے جو اے دے اندر تیرے باب علی دی ولایت آ گئی ہے. صدقے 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 دوویں ہاتھ اچے, حیدری. میں بسم اللہ کراں بھائی, بسم اللہ کراں. ماں حسین دے ڈھیر عزت دے جڑے ہاتھ بلند ہو گئے بھائی, انشاءاللہ کسے دے محتاج نہ ہوئے. جڑے ذکر اج ہاتھ بلند ہوندے نے, بسم اللہ کراں, جڑے ذکر اج ہاتھ بلند ہوندے نا, بہت بڑی دعا کر کے جا رہے ہیں, نصرت امام وچ بلند ہوئے. ایدے اندر حیدری, ایدے اندر تیرے بابے علی دی ولایت آ گئی. کیڈا خوش نصیب ہے. سادے کے آلے محمد تو کہیں پوچھے, مولا یہ تھوڑے دادے علی دی ولایت کیسی نعمت ہے, اگر بندہ شکریہ ادا کرنا چاہے تو شکریہ ادا ہو سکتا ہے. معصوم فرمایا, تو تو ہک کے نا یہ پوری کائنات مل گئی, میرے دادے علی دی ولایت دے شکریہ ادا کرے نہیں ہو سکتا. ہے مولا تے ہزاراں سال زندگی ہوئے واتی شکریہ ادا نہیں ہوندا, دارین قربان کرا علی بادشاہ دی عزت تو. معصوم فرمایا, یاد رکھ ہزاراں سال زندگی ہوئی سر سجدے چ رکھ, وات اس لے چاہ جدا ہزار سال مک جاون. معصوم فرمایا, اسے ہکے گل دے شکریہ ادا نہیں ہوندا جو اس اللہ تنو علی جیسا امام عطا کیتا ہے. صدقے بھلوے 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 حیدری صلی اللہ محمد. بس بھائی جتنے عزادار خوش نصیب ہو جو اللہ نے تنو علی جیسا امام عطا کیتا. علی کتنی طاقت دا مالک, علی کتنی جرت اور عزت دا مالک. جملہ ہے پڑھنا, لمبا نہیں پڑھنا لیکن با مقصد پڑھنا ہے. جتنے آزادار ہو, کوفے دا چوک ہے, چوک ایک یہودی ہے, چار پانچ بندے سیانے کول اس, دعویٰ کی تسجوں علم میرے کولی ہے تے علم مسلمانہ دے پیشوا علی کولی ہے. میں یا دمب جتنا میرے کو زیادہ ہے تے علی کو تھوڑا ہے. دو چار بندے سے آنے ہیں انہوں نے گل سنی, یہودی تیرے کو علم ہو سی, اے بازار دے چوک وچ کھلو کے دعویٰ کیتا ہی دعویٰ بغیر دلیل دے چنگا نہیں ہوندا. اے جڑا دعویٰ کیتا ہی نہ ہو سکے تے کتھے کراں ہو سکے, اے جڑی سڑک پہ ویندی ہے جتھے مکے وت کھبے ہتھ سڑک ہے, کھبے ہتھ مڑ سے تھوڑا جہا سفر کرے سے اگے دربار ہے, دربار دا دروازہ ہے, دربار دے اندر ممبر ہے, ممبر تے او موجود ہے جن دے صدقے اللہ کائنات بنائی ہے. صدقے تھوڑے ہاتھ رہ گئے جڑے بلند نہیں ہو سکے, مل کے اچا ہے دری.
ਥੋੜ੍ਹੀ ਜਿਹੀ ਆਵਾਜ਼ ਹੀ ਵਧਾ ਅਤੇ ਕਰੰਟ ਮਰਿਆ ਦਾ ਮੌਲਵੀ ਖੈਰ ਹੋਵੀ, ਜ਼ਿੰਦਗੀ ਦਰਾਜ਼ ਹੋਵੀ, ਮੌਲਤ ਨੂੰ ਕੋਈ ਦੁੱਖ ਨਾ ਦੇਵੇ, ਸਾਡੇ ਦੁੱਖ ਮੁਕਾ, ਸ਼ਲ ਖੈਰ ਹੋਵੀ। ਜਿਤਨੇ ਅਜ਼ਾਦਾਰ ਹੋ ਉਹ ਸਲਾਹ ਪਸੰਦ ਆਈ, ਟੁਰ ਪੀਏ ਉਹ ਦੋ ਚਾਰ ਸਿਆਣੇ ਬੰਦੇ ਨਾਲ, ਅਬੂਰ ਕਰਨ ਦਾ ਗਲੀਆਂ ਦਿਲ 'ਚ ਸੁਜਣਾ ਦਾ। ਇਲਮ ਮੇਰੇ ਕੋਲ ਜ਼ਿਆਦਾ ਹੈ, ਅਲੀ ਕੋਲ ਥੋੜ੍ਹਾ ਹੈ। ਇਲਮ ਮੇਰੇ ਕੋਲ ਜ਼ਿਆਦਾ ਹੈ, ਅਲੀ ਕੋਲ ਥੋੜ੍ਹਾ ਹੈ। ਇਲਮ ਮੇਰੇ ਕੋਲ ਜ਼ਿਆਦਾ ਹੈ ਅਤੇ ਅਲੀ ਕੋਲ ਥੋੜ੍ਹਾ ਹੀ ਹੈ। ਗੱਲ ਸੁਚੇਂਦਾ ਹੈ, ਗੱਲੀ ਖਤਮ ਹੋਈ ਹੈ, ਦਰਬਾਰ ਆਇਆ, ਦਰਵਾਜ਼ੇ 'ਚ ਕਦਮ ਰੱਖਿਆ, ਰਸ਼ ਡੇਰਾ ਹੀ, ਹਜ਼ਾਰਾਂ ਦੀ ਤਾਦਾਦ 'ਚ ਲੋਕ ਬਾਬੇ ਇਲਮ ਤੋਂ ਇਲਮ ਵਸੂਲ ਪੇ ਕਰੇਂਦੇ ਨੇ। ਜਗ੍ਹਾ ਢੇਰ ਹੋਵੇ ਤਾਂ ਬੰਦਾ ਬਹਾਣ ਵਾਸਤੇ ਜਗ੍ਹਾ ਤਲਾਸ਼ ਕਰੇਂਦਾ, ਹਜੂਮ ਢੇਰ ਆਈ, ਤਲਾਸ਼ ਕਰੇਂਦਿਆਂ ਕਰੇਂਦਿਆਂ ਜਗ੍ਹਾ। ਜਿਸ ਬੰਦੇ ਨੂੰ ਮੇਰਾ ਪਹਿਲਾ ਜੁਮਲਾ ਯਾਦ ਹੈ, ਜੋ ਦਿਲ 'ਚ ਸੁਚੇਂਦਾ ਹੁੰਦਾ ਹੀ, ਇਲਮ ਮੇਰੇ ਕੋਲੋਂ ਜ਼ਿਆਦਾ ਹੈ ਅਤੇ ਅਲੀ ਕੋਲੋਂ ਥੋੜ੍ਹਾ ਹੈ। ਇਹ ਕੁਰਸੀ 'ਤੇ ਬਹਿੰਦਾ ਪੀ ਆਈ, ਜਾਂ ਹਸਨੈਨ ਦੇ ਬਾਬਾ ਦੀ ਨਿਗਾਹ ਪੈ ਗਈ ਹੈ। ਮੌਲਾ ਫਰਮਾਉਂਦੇ ਹੈ, ਯਹੂਦੀ ਬੜਾ ਮਾਣ ਕਰੇਂਦਾ ਇਲਮ 'ਤੇ, ਬੜੀ ਤਾਕਤ ਹੈ ਤੇਰੇ ਕੋਲ ਇਲਮ ਵਾਲੀ। ਅਤਾ ਹਾਂ ਮੌਲਾ, ਇਲਮ ਤਾਂ ਮੇਰੇ ਕੋਲ ਹੀ ਹੈ, ਇਹ ਗੱਲ ਤਾਂ ਮੈਂ ਮਨਵਾਵਣ ਆਇਆ। ਹਸਨੈਨ ਦਾ ਬਾਬਾ ਮੁਸਕਰਾ ਕੇ ਆਦਾ, ਬੰਦੇ ਨਹੀਂ ਮਜਲਿਸ ਜ਼ਿੰਦਾ, ਜ਼ਮੀਰ ਜਿਤਨੇ ਹਾਜ਼ਰ ਹੋ, ਜ਼ਮੀਰ ਬੁਲੰਦਨ ਮਜਲਿਸ, ਮਿੰਬਰ ਦੀ ਕਸਮ ਹੈ। ਮੌਲਾ ਫਰਮਾਉਂਦੇ ਨੇ, ਯਹੂਦੀ ਤੇਰਾ ਤੇ ਮੇਰਾ ਇਲਮ ਬਰਾਬਰ ਨਹੀਂ ਹੋ ਸਕਦਾ। ਅਦਾ ਮੌਲਾ ਕਿਵੇਂ ਨਹੀਂ ਹੋ ਸਕਦਾ? ਮਾਸੂਮ ਫਰਮਾਉਂਦੇ, ਥੋੜਾ ਜਿਹਾ ਗੌਰ ਕਰ, ਜਿਤਨਾ ਤੇਰੇ ਕੋਲੋਂ ਹੈ ਉਹ ਕਤਰਾ ਹੈ, ਮੈਂ ਅਲੀ ਕੋਲੋਂ ਸਮੁੰਦਰ ਹੈ। ਸਦਕੇ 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 ਭਾਈ, ਸਦਕੇ ਭਾਈ, ਸਦਕੇ ਭਾਈ, ਸਦਕੇ ਭਾਈ, ਸਦਕੇ ਭਾਈ, ਭਲੋ ਵੇ ਭਾਈ, ਭਲੋ ਵੇ ਭਾਈ, ਸਾਰੇ ਹੱਥ ਹੀ ਬੁਲੰਦ ਹੋ ਗਏ। ਮਾਂ ਹੁਸੈਨ ਦੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ, ਜਿਤਨਾ ਤੇਰੇ ਕੋਲੋਂ ਹੈ ਉਹ ਕਤਰਾ ਹੈ, ਮੈਂ ਅਲੀ ਕੋਲ ਸਮੁੰਦਰ ਹੈ। ਉਹ ਅੱਧਾ ਬੈਠਾ ਹੀ ਕੁਰਸੀ ਤੇ, ਅੱਧਾ ਖਲਾਈ, ਬਿਲਾ ਤਸ਼ਬੀਹ ਹੱਥ ਜੁੜ ਗਏ। ਉਹਦਾ ਕਿ ਮੌਲਾ ਠੀਕ ਆਖਿਆ ਨੇ, ਤੁਹਾਡੇ ਨਾਲ ਮੁਕਾਬਲਾ ਨਹੀਂ ਜੁੜਦਾ, ਦਾਦ ਇਤਨੀ ਆਉਂਦੀ ਜਿਤਨੀ ਮੈਂ ਲੈ ਲਈਏ। ਇਹ ਜੁਮਲਾ ਬੜਾ ਬਰੀਕ ਹੈ, ਤੇਰਾ ਯਹੂਦੀ ਪਿਆਦਾ, ਤੇਰਾ ਅਤੇ ਮੇਰਾ ਮੁਕਾਬਲਾ ਨਹੀਂ ਜੁੜਦਾ। ਉਹ ਜਿਹੜੇ ਚਾਰ ਪੰਜ ਬੰਦੇ ਸਿਆਣੇ ਰਲਾ ਕੇ ਟੁਰੇ ਆਈ ਨਾ, ਇੱਕ ਸੰਬੋਡੇ 'ਚ ਹੱਥ ਰੱਖਿਆ, ਉਹਦਾ ਕਿ ਅਕਲ ਕਰ, ਇਹ ਉੱਥੇ ਖਲੋਵਣ ਨੂੰ ਦਿੰਦਾ, ਇੱਥੇ ਹੁਣ ਗੱਲ ਕਰਨਾ। ਉਹ ਮੁਸਲਮਾਨ ਵਾਲੇ ਪਾਸੇ ਗੱਲ ਬੜੀ ਔਖੀ ਹੈ, ਅਤੇ ਅਗਰ ਇਸ ਜੁਮਲੇ ਦੀ ਦੰਦੀ ਵਾਲਿਆਂ ਨੂੰ ਸਮਝ ਨਾ ਆਈ ਨਾ, ਮੁਲਕ 'ਚ ਜਾ ਨਹੀਂ ਜਿੱਥੇ ਗੁਲਾਮ ਬਾਸ ਮਿਸਮ ਕਰੇ ਅਤੇ ਲੋਕ ਦਾਤ ਦੇਵੇਨ, ਇਹਦੇ ਪਾਸੇ ਵੇਖ ਕੇ ਕਹਿੰਦਾ ਮੈਂ ਯਹੂਦੀ ਹਾਂ ਤੂੰ ਮੁਸਲਮਾਨ ਹੈ, ਮੈਂ ਯਹੂਦੀ ਹਾਂ ਤੂੰ ਮੁਸਲਮਾਨ ਹੈ, ਮੈਂ ਯਹੂਦੀ ਹੋ ਕੇ ਜਾਣਦਾ, ਜਿਹੜਾ ਇਹਨਾਂ ਨਾਲ ਮੁਕਾਬਲਾ ਕਰੇ ਨਾ ਉਹ ਹਲਾਲ ਦਾ ਨਹੀਂ ਆਉਂਦਾ। ਹਾਂ ਸ਼ਾਬਾਸ਼, ਬੱਲੋ ਵੇ ਜਿਹੜੇ ਹੱਥ ਬੁਲੰਦ ਹੋ ਗਏ ਨੇ, ਹੁਣ ਬੋਲਿਓ ਜਿਤਰੇ ਆਜ਼ਾਦਾਰ ਹੋ। ਮੈਂ ਬਿਸਮਿਲ੍ਲਾ ਕਰਾਂ, ਮਿਲ ਕੇ ਜੀ ਬਿਸਮਿਲ੍ਲਾ ਕਰਾਂ। ਸਲਾਮ ਹੈ ਬਈ ਜਿਹੜੇ ਹੱਥ ਬੁਲੰਦ ਹੋ, ਮੈਂ ਬਿਸਮਿਲ੍ਲਾ ਕਰਾਂ। ਉਸਦਾ ਕਿਹਾ ਮੈਂ ਯਹੂਦੀ ਹਾਂ ਤੂੰ ਮੁਸਲਮਾਨ ਹੈ, ਮੈਂ ਜਾਣਦਾ ਹਾਂ, ਇਹ ਗੱਲ ਤਾਂ ਮੈਂ ਪਿਆ ਕਰਦਾ। ਉਸਦਾ ਕਿ ਮੈਂ ਯਹੂਦੀ ਹੋ ਕੇ ਜਾਣਦਾ, ਜਿਹੜਾ ਇਹਨਾਂ ਨਾਲ ਮੁਕਾਬਲਾ ਕਰੇ ਨਾ ਉਹ ਹਲਾਲ ਦਾ ਨਹੀਂ ਹੁੰਦਾ। ਮਿਲ ਕੇ ਕੁਰਸੀ 'ਤੇ ਬਹਿ ਗਈ। ਉਹਦਾ ਕਿ ਮੌਲਾ ਮੁਕਾਬਲਾ ਨਹੀਂ, ਮੈਂ ਆਪਣੇ ਮਨ ਦੀ ਤਸੱਲੀ ਵਾਸਤੇ ਆਦਾ, ਇਲਮ ਮੇਰੇ ਕੋਲ ਜ਼ਿਆਦਾ, ਤੁਹਾਡੇ ਕੋਲ ਥੋੜ੍ਹਾ। ਮੌਲਾ ਫਰਮਾਉਂਦੇ ਨੇ, ਅੱਛਾ ਕੁਝ ਵਿਖਾ ਚਾ ਅਤੇ ਕੁਝ ਵੇਖ ਲੈ। ਆਦਾ ਮੌਲਾ ਤੁਸੀਂ ਵਿਖਾਓ। ਮੌਲਾ ਫਰਮਾਉਂਦੇ ਨਹੀਂ, ਪਹਿਲੇ ਤੂੰ ਵਿਖਾ। ਮੌਲਾ ਫਰਮਾਉਂਦੇ ਨੇ, ਝੱਲਿਆ ਜੇ ਮੈਂ ਇਲਮ ਦੀ ਤਾਕਤ ਵਿਖਾਈ ਨਾ, ਉਹਦੇ ਬਾਅਦ ਤਾਂ ਤੇਰੀ ਜ਼ਰੂਰਤ ਹੀ ਨਹੀਂ। ਨਹੀਂ ਮੌਲਾ ਤੁਸੀਂ ਵਿਖਾਓ। ਹੁਣ ਦੰਦੀ ਆ ਲਿਓ, ਗੁਲਾਮ ਬਾਸ ਮਿਸਮ ਨਹੀਂ ਜਾਣਦਾ, ਮੌਲਾ ਨੇ ਇਹ ਸੱਜਾ ਹੱਥ ਵਧਾਇਆ, ਹੱਥ ਆਈ ਬਾਦਸ਼ਾਹ ਅਲੀ ਦਾ। ਮਿਸਮ ਤਾਂ ਨਹੀਂ ਜਾਣਦਾ, ਜਿਹਦਾ ਹੱਥ ਵਾਪਸ ਆਇਆ ਨਾ, ਇਹ ਬਿਲਾ ਤਸ਼ਬੀਹ ਇੰਜ ਮੁੱਠੀ ਬੰਦ ਆਈ। ਜਿਹੜੇ ਬੰਦੇ ਨੂੰ ਜਮਾਂਦਰੂ ਬਿਮਾਰੀ ਹੈ ਨਾ ਬੋਲਣ ਦੀ, ਅਤੇ ਉਹਦੀ ਜ਼ਿੱਦ ਦੰਦੀ ਵਾਲੇ, ਉਹਦੀ ਜ਼ਿੱਦ ਮਿਸਮ ਨਾਲ ਹੋਵੇ ਅਤੇ ਮੌਲਾ ਨਾਲ ਨਾ ਹੋਵੇ। ਅਗਰ ਨਾ ਬੋਲਿਆ ਤਾਂ ਹੁਸੈਨ ਦੀ ਮਜ਼ਾਕਰ ਨਹੀਂ ਬਣਾਇਆ। ਮੁੱਠੀ ਇੰਜ ਬੰਦ ਆਈ, ਮੌਲਾ ਵਧਾਇਆ ਯਹੂਦੀ ਦੇ ਹੱਥ, ਦੱਸ ਕਿਸ਼ ਹੈ। ਉਹ ਅੱਗੋਂ ਹੱਸਣ ਲੱਗੀ। ਉਹਦਾ ਕਿ ਮੌਲਾ ਇਤਨਾ ਸੌਖਾ ਸਵਾਲ ਪੁੱਛੇ ਨੇ? ਮੌਲਾ ਫਿਰ ਮੈਂ ਦੱਸ ਤਾਂ ਸਹੀ ਕਿਸ਼ ਹੈ। ਉਹਦਾ ਕਿ ਲੈ ਮੌਲਾ ਮੈਂ ਆਖੇ ਨਹੀਂ, ਮੈਂ ਜਿਹੜਾ ਛੋਟਾ ਸਵਾਲ ਪੁੱਛੇ ਨੇ। ਮੌਲਾ ਇਹਦੇ ਵਿੱਚ ਦੋ ਅੰਡੇ ਨੇ। ਮੌਲਾ ਬਿਲਾ ਤਸ਼ਬੀਹ ਹੱਥ ਖੋਲਿਆ ਨਾ,
ਤੇ ਉਹ ਵਾਕਿਆ ਹੀ ਦੋ ਅੰਡੇ ਹੈ। ਹੱਥ ਜੁੜ ਗਏ। ਮੌਲਾ ਦਰਬਾਰ ਤੁਹਾਡਾ, ਤੁਹਾਡੇ ਤੋਂ ਵੱਡਾ ਅੱਲਾ ਨੇ ਆਦਿਲ ਕਾਇਨਾਤ 'ਚ ਪੈਦਾ ਹੀ ਨਹੀਂ ਕੀਤਾ। ਦੋਸਤ ਦੁਸ਼ਮਣ ਆਪਣੇ ਪਰਾਏ ਲੋਕ ਮੌਜੂਦ ਨੇ, ਮੌਲਾ ਇੱਥਾਂ ਹੀ ਬਹਿ ਕੇ ਐਲਾਨ ਕਰੋ ਸ਼ਾਹ ਤੁਹਾਡਾ ਅਤੇ ਮੇਰਾ ਇਲਮ ਬਰਾਬਰ ਹੋ ਗਿਆ। ਮੌਲਾ ਫਰਮਾਇਆ ਗੱਲ ਸੁਣ ਯਹੂਦੀ, ਮੈਂ ਅਲੀ ਆਦਿਲ ਹਾਂ, ਮੈਂ ਐਲਾਨ ਕਰ ਦੇਣਾ, ਇਹ ਦੱਸ ਮੈਂ ਇਹ ਅੰਡੇ ਚਾਹੇ ਕਿੱਥੋਂ ਹਨ। ਨਹੀਂ ਬਈ ਅਜੇ ਨਹੀਂ, ਬਈ ਅਜੇ ਨਹੀਂ, ਬਈ ਮੈਂ ਅੰਡੇ ਮਿਲ ਕੇ ਹਾਇਦਰੀ, ਮੈਂ ਅੰਡੇ ਚਾਹੇ ਕਿੱਥੋਂ ਹਨ। ਉਹਦਾ ਕਿ ਮੌਲਾ ਤੁਹਾਡਾ ਹੱਥ ਟੁਰਿਆ, ਮੇਰਾ ਇਲਮ ਨਾਲ ਟੁਰਿਆ। ਮੌਲਾ ਮੈਂ ਵੇਖ ਰਿਹਾ, ਮੈਂ ਇੱਕ ਪਹਾੜ ਦੀ ਚੋਟੀ ਆਈ, ਉਸ ਚੋਟੀ ਦੇ ਉੱਤੇ ਇੱਕ ਪੱਥਰ ਆਈ, ਉਹ ਪੱਥਰ ਦੇ ਥੱਲੇ ਘੌਂਸਲਾ ਆਈ, ਉਹ ਘੌਂਸਲੇ 'ਚ ਤਾਜ਼ਾ ਦੋ ਕਬੂਤਰੀ ਅੰਡੇ ਦਿੱਤੇ ਨੇ। ਮੌਲਾ ਤੁਸੀਂ ਚਾਹੇ ਨਾ ਮੇਰਾ ਇਲਮ ਵੇਖ ਰਹੇ, ਲਿਆਜ਼ਾ ਮੈਂ ਆਖਰੀ ਤਾਂ ਦੋ ਅੰਡੇ ਨੇ। ਮੌਲਾ ਫਰਮਾਉਂਦੇ ਨੇ, ਯਹੂਦੀ ਤੈਂ ਬਿਲਕੁਲ ਸੱਚ ਆਖਿਆ। ਮੌਲਾ ਤੇ ਹੁਣ ਐਲਾਨ ਕਰ ਦਿਓ, ਤੁਹਾਡਾ ਤੇ ਮੇਰਾ ਇਲਮ ਬਰਾਬਰ ਹੋ ਗਿਆ। ਮੈਂ ਕਿਹਾ ਜਿਹਨੂੰ ਜਮਾਂਦਰੂ ਨਾ ਬੋਲਣ ਦੀ ਬਿਮਾਰੀ ਹੈ, ਉਹ ਬੰਦਾ ਮੂੰਹ ਤੇ ਹੱਥ ਰੱਖੇ, ਉਹਦਾ ਦਿਲ ਬੋਲੇ ਤਾਂ ਬੋਲੇ, ਵਰਨਾ ਕੋਈ ਜ਼ਰੂਰਤ ਨਹੀਂ। ਤੇਰੇ ਮੇਰੇ ਦਰਮਿਆਨ ਅੱਬਾਸ ਦੇ ਅਲਮੈ ਨਿਜ਼ਾਮੇ ਨੇ, ਤੇਰਾ ਦਿਲ ਬੋਲੇ ਤਾਂ ਮੇਰੇ ਨਾਲ ਬੋਲੇ, ਵਰਨਾ ਕੋਈ ਜ਼ਰੂਰਤ ਨਹੀਂ। ਮੈਨੂੰ ਮਿੰਬਰ ਦੀ ਕਸਮ ਹੈ, ਮੌਲਾ ਦਰਬਾਰ ਤੁਹਾਡਾ, ਵਜ਼ੀਰ ਤੁਹਾਡੇ, ਮੁਸ਼ੀਰ ਤੁਹਾਡੇ, ਆਪਣੇ ਪਰਾਏ ਦੋਸਤ ਦੁਸ਼ਮਣ ਮੌਜੂਦ ਹਨ। ਮੌਲਾ ਮਿੰਬਰ ਤੇ ਬਹਿ ਕੇ ਐਲਾਨ ਕਰ ਦਿਓ, ਤੇਰਾ ਤੇ ਮੇਰਾ ਇਲਮ ਬਰਾਬਰ ਹੋ ਗਿਆ। ਮੌਲਾ ਫਰਮਾਉਂਦੇ ਨੇ, ਮੈਂ ਐਲਾਨ ਕਰ ਦੇਣਾ, ਇੱਕ ਕੰਮ ਮੈਂ ਕੀਤਾ, ਇੱਕ ਤੂੰ ਕਰ ਚਾ। ਮੈਂ ਅਲੀ ਤੇਰੇ ਨਾਲ ਵਾਅਦਾ ਕਰੇ ਨਾ, ਇਸੇ ਮਿੰਬਰ ਤੇ ਬਹਿ ਕੇ ਇਮਰਾਨ ਦਾ ਬੇਟਾ ਹਸਨੈਨ ਦਾ ਬਾਬਾ ਐਲਾਨ ਕਰ ਦਿੰਦਾ, ਤੇਰਾ ਤੇ ਮੇਰਾ ਇਲਮ ਬਰਾਬਰ ਹੋ ਗਿਆ। ਅਦਾ ਮੌਲਾ ਮੈਂ ਕੀ ਕਰਾਂ। ਮਾਸੂਮ ਫਰਮਾਉਂਦੇ ਨੇ, ਇੱਕੋ ਕੰਮ ਕਰ ਚਾ। ਤੈਂ ਕਿ ਨਾ ਛੋਟਾ ਜਿਹਾ ਸਵਾਲ ਕੀਤਾ ਹੈ। ਹਾਂ ਮੌਲਾ ਛੋਟਾ ਹੈ, ਤੁਸੀਂ ਪੁੱਛਿਆ ਤੇ ਮੈਂ ਦੱਸ ਛੋੜਿਆ। ਮੌਲਾ ਫਰਮਾਉਂਦੇ ਨੇ, ਲੈ ਜਿੱਥੋਂ ਮੈਂ ਅਲੀ ਅੰਡੇ ਚੈਨ, ਤੂੰ ਉੱਥੇ ਰੱਖ ਚਾ। ਮੈਂ ਐਲਾਨ ਕਰ ਦੇਣਾ, ਤੇਰਾ ਤੇ ਮੇਰਾ ਇਲਮ ਬਰਾਬਰ ਹੋ ਗਿਆ। ਸਦਕੇ ਸਦਕੇ ਬਈ, ਸਦਕੇ ਬਈ, ਸਦਕੇ ਬਈ, ਸਦਕੇ ਬਈ, ਸਦਕੇ ਬਈ, ਬਲੋਵੇ ਬਈ, ਬਲੋਵੇ ਬਈ, ਮਾਂ ਹੁਸੈਨ ਦੀ ਡੇਰ ਇੱਜ਼ਤ ਦੇ ਵਿੱਚ ਜਿਤਨੇ ਆਜ਼ਾਦਾਰ ਟੁਰ, ਤੇਰਾ ਤੇ ਮੇਰਾ ਇਲਮ ਬਰਾਬਰ, ਜਿੱਥੋਂ ਮੈਂ ਚਾਹੇ ਲੈ ਤੂੰ ਉੱਥੇ ਰਕਸ਼ਾ। ਬਹਿ ਗਈ ਅਜੇ ਬੈਠਾ ਹੀ ਆਈ ਆ, ਮੀਸਮ ਦਾ ਕਦਮ ਦਰਬਾਰ 'ਚ ਹੈ। ਇਸ ਗੱਲ ਤੇ ਥੋੜੇ ਬੰਦੇ ਬੋਲੇ। ਕਾਇਨਾਤ ਅਲੀ ਨਾਲ ਮੁਹੱਬਤ ਕਰੇਂਦੀ ਹੈ, ਅਲੀ ਮੀਸਮ ਨਾਲ ਮੁਹੱਬਤ ਕਰੇਂਦੀ। ਇਹ ਵੱਧ ਕਹਿ ਮਜਲਿਸ ਦੱਸੇ ਸਾਜ, ਮੌਲਾ ਮੁਹੱਬਤ ਕਿਤਨੀ ਕਰੇਂਦੇ। ਮੀਸਮ ਦਾ ਕਦਮ ਦਰਬਾਰ 'ਚ, ਚਿਹਰੇ 'ਤੇ ਪਰੇਸ਼ਾਨੀ, ਮੌਲਾ ਦੀ ਨਿਗਾਹ ਪੈ ਗਈ। ਮੌਲਾ ਫਰਮਾਇਆ, ਪਰੇਸ਼ਾਨ ਹੈ, ਪਰੇਸ਼ਾਨੀ ਮੈਂ ਦੱਸਾਂ ਜਾਂ ਤੂੰ ਦੱਸੇਨਾ? ਅਦਾ ਮੌਲਾ ਪਰੇਸ਼ਾਨ ਆ, ਜੋ ਕਰਜ਼ਦਾਰ ਆ। ਮੌਲਾ ਕਰਜ਼ਾ ਜਿੰਦਾ ਦੇਵਣਾ ਨਾ, ਹੁਣ ਉਹ ਬਾਣ ਨਹੀਂ ਦਿੰਦੇ। ਮੌਲਾ ਇਤਨਾ ਰੋਜ਼ ਇਹ ਕਰਜ਼ ਵਾਪਸ ਕਰ ਸਕਾਂ। ਮੌਲਾ ਫਰਮਾਉਂਦੇ ਨੇ, ਸਾਰੀ ਜ਼ਿੰਦਗੀ ਮੇਰੇ ਦਰਵਾਜ਼ੇ 'ਤੇ ਗੁਜ਼ਾਰੀ ਹੈ, ਤੈਂ ਅੱਗੇ ਅਲੀ ਤੂੰ ਮੰਗਿਆ ਨਹੀਂ, ਮੈਂ ਦਿੱਤਾ ਨਹੀਂ, ਅੱਜ ਤੈਂ ਮੰਗਿਆ ਤੇ ਮੈਂ ਅਲੀ ਅਥਾ ਕਰਨਾ। ਮੌਲਾ ਫਰਮਾਉਂਦੇ ਨੇ, ਸਾਹਮਣੇ ਵੇਖ, ਜਿਵੇਂ ਮਲੰਗ ਜ਼ਿੰਦਗੀ ਹੋਵੇ, ਆਓ ਸਾਹਮਣੇ ਦੀਵਾਰ ਦੇ ਨਾਲ ਕਿਸ਼ ਆਇਆ ਤਾਂ ਮੌਲਾ ਪੱਥਰ ਹਨ। ਮੌਲਾ ਫਰਮਾਉਂਦੇ ਨੇ, ਵੰਜ ਇੱਕ ਪੱਥਰ 'ਚ ਆ। ਦੰਦੀ ਵਾਲੇ ਅੱਗੇ ਵਧਿਆ, ਪੱਥਰ 'ਤੇ ਹੱਥ ਪਹੁੰਚਿਆ ਤਾਂ ਪੱਥਰ ਪੱਥਰ ਆਈ। ਮੈਨੂੰ ਅੱਬਾਸ ਦੇ ਅਲਮ ਦੀ ਕਸਮ ਹੈ, ਜਦੋਂ ਪੱਥਰ ਹੱਥ 'ਚ ਆਇਆ, ਪੱਥਰ ਨਹੀਂ ਸੋਨਾ ਬਣ ਗਿਆ। ਸੋਨਾ ਮਿਲਿਆ ਨਾ ਸੋਨਾ, ਚਲੋ ਤੁਹਾਡੀ ਗੱਲ ਨਹੀਂ ਕਰਨ ਦਾ, ਮੈਂ ਆਪਣੀ ਕਰਨ ਦਾ, ਮੈਂ ਆਵਾਂ ਤਾਂ ਮੈਂ ਕਿਹਾ ਨਾਲ ਵਾਲੇ ਪੱਥਰ ਨੂੰ ਹੱਥ ਮਾਰਾਂ। ਉਹ ਸੋਨਾ ਮਿਲਿਆ, ਖੁਸ਼ ਨਹੀਂ ਹੋਇਆ, ਪਰੇਸ਼ਾਨ ਹੋ ਗਈ। ਮੌਲਾ ਫਰਮਾਉਂਦੇ ਨੇ, ਮੰਗਿਆ ਹੀ ਆ ਭਈ ਤੇ ਮੂੰਹ ਢਿੱਲਾ ਕਿਉਂ ਚੱਕੀਤੇ? ਆਦਾ ਮੌਲਾ ਇਹ ਢੇਰ ਹੈ। ਮੌਲਾ ਫਰਮਾਉਂਦੇ ਨੇ, ਮੈਂ ਅਲੀ ਅਤਾ ਕੀਤਾ, ਇਹਦਾ ਹਿਸਾਬ ਨਾ ਸੀ, ਲੈ ਜਾ। ਅਦਾ ਨਹੀਂ ਮੌਲਾ ਜ਼ਿਆਦਾ। ਮੌਲਾ ਇਹ ਦੱਸੋ ਕਿਵੇਂ ਨਰਮ ਹੋ ਸਕਦਾ? ਇਸ ਜੁਮਲੇ ਤੇ ਮਜਲਸਾਂ ਮੇਰੇ ਹਿੱਸੇ ਦੀਆਂ ਮੁੱਕ ਗਈਆਂ, ਮੈਂ ਮੁਕਾਵਣ ਨਹੀਂ ਆਇਆ, ਦੁਆ ਲੈਣ ਆਇਆ। ਮੌਲਾ ਨਰਮ ਹੋ ਸਕਦਾ? ਮੌਲਾ ਫਰਮਾਉਂਦੇ ਨੇ, ਮੇਰਾ ਨਾਂ ਲੈ ਕੇ ਫੂਕਾ ਮਾਰ। ਉਸ ਫੂਕਾ ਮਾਰਿਆ ਤੇ ਨਰਮ ਹੋ ਗਿਆ, ਨਾਲ ਵਾਲਾ ਪੱਥਰ ਚਾਇਆ, ਤਰੋੜਿਆ,
थोड़ा जिहा लिया ते बाकी मौला दे कदम सट दिता। मौला फरमाया लै जा, मैं अली अता कीता, लै जा लै जा। जेले त्री दफा मौला फरमाया ना लै जा, कदम ते हथ ला के ते मौला मैनू जरूरत इतने दी है, ते मौला फरमाया कल दी फिकर कोई नहीं आ। दोवे हथ मौला अली दे कदम ते ला के मीसा मुस्कुरा के ते मौला कल दी फिकर उस नू होवे जेंदा तेरे जिहा इमाम ना होवे। सदके भाई सदके भाई सदके भाई सदके भाई सदके भाई सदके भाई माँ हुसैन ने ढेर इज्जत दे जितने आजादार टुर रहे हो। कल दी फिक्र मैं बिस्मिल्लाह करा जी, कल दी फिक्र ता उस नू होवे जिंद तेरे जी आ इमाम ना होवे। जिंद इमाम इतनी इज्जत दा मालिक है दंदी वाले अरमान इस गल दा उस दियां दियां बाजारों च रुल के मर गई। मैं बिस्मिल्लाह करा जी, जिंदा इंतजार है खत्म हो गई इंतजार। मुल्क दा शाहबाज जाकिर सैयद बादशाह सैयद मोहम्मद हुसैन शाह तशरीफ लै आए। आओ बाबा जी बिस्मिल्लाह करा, बस एक सत्र मैं साहब दी आखा मिंबर मिंबर दे वारसां दे हवाले करा। जितने आजादार हो किबला दी आमद ते बुलंदर सलवात पढ़ो। इन्हां दी सेहत ओ सलामती वास्ते बुलंदर सलवात पढ़ो। मैं बिस्मिल्लाह करां जी। आओ बाबा जी इजाजत है जी, दुआ फरमाइओ बहक सत्र मसाहब दी मिंबर किबला दे हवाले। मैं क्या जेड़ा अली इतनी इज्जत दा मालिक है दंदी वाले हुण आसे पासे ना वेखो मेरे पास वेखो, मिंबर बाबे दे हवाले करा। याद रखे जितने आजादार हो जेड़ा अली मैं क्या इतनी इज्जत दा मालिक है उहदे पुत्र नहीं धियां बाजारां च रुल के मर गए। पुत्र भिरा मरा के ना मैं क्या पुत्र भिरा मरा के हाथ इस रंग नाल बदवा के इस अदर ते अरमान लगे चन्हा दी नगरी आई परेंदार देरेदार इज्जतदार आजादार तशरीफ फरमान थोड़े बंदे आए कीते। कोई घर ऐसा नहीं जिन्हें मौत नहीं रवाया, हर घर चो जनाजा उठे है, किसे भेरा दा जनाजा चाहे किसे बहन दा जनाजा चाहे किसे प्यो दा जनाजा चाहे शिया न रोवे तो कौन आए करे। दंदी वाले अरमान इस गल दा अल्लाह दे नां ते सवालियां मैनू आए करके जवाब देवे। अल्लाह दी कायनात च कोई एक घर विखा जिथे भेरा द मैयत होवे ते बहणा दे हाथ इंज होवे। सदके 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 इस रंग नाल शाम दे बाहरों आ मैं कह शाम दे बाहरों आखड़ी हर जाकर तू तो सुनया जो त्रै दिन खड़ाई गई है, त्रै दिन इंतजार करे क्यों अजे बाजार नहीं सजे, अजे नचण आले नहीं आए, अजे शराब पीवण आले नहीं आए। दंदी वाले मेरे मिंबर दी कसम है साहेब किताब नईम उल इबरार अलामा गुलाम हुसैन नईमी लिखदे ने त्रै दिन बाद ना जिदा अली बादशाह दी धी दी आमद हुई है ना बाजार आले पासे 18 लख जनो मर्द आई जै अली दी धी दा इस्तकबाल कीता है। अली दी धी नू पत्थर रो पैन ते शिया दी खिलकत रोवण वास्ते हुई है, शिया ना हाय करे ते कौन हाय करे। मैनू मिंबर दी कसम है जिहड़े बजुर्ग आजादार तशरीफ फरमायन वह जानदे ने जिहड़े पुराने शहर होवे ना ना उन्हां दी इंट्री दाखला जिहड़ा हुंदा ई उह दरवाजे दे जरिए हुंदा ई, अज वी उह निशानी मुल्तान च मौजूद है। जिस दरवाजे चो अली दी धी दा काफिला बाजार च आया ना उस दरवाजे का नाम है बाबे जाबिया। इस बाबे जाबिया की छत खलो के एक कुत्ता इब्ने कुत्ता अली बादशाह दी धी दी आमद पी अवे दई जदा अली दी धी टुरना शुरू कीता ना हाय न करें तो गुनाह की माफी मंगे, जदा अली दी धी टुरना शुरू कीता ना ए नाल आले बंदे दा मोढ़ा हला के आ दे। अज कोई नजफ वजे तो वज अली नू आखे आ वेख जड़ी वेहड़े च नहीं टुरदी ना ओ शराबियां च वधी टुरदी है। भलो भी भलो भी भलो भी भलो भी हाय कबूल हो भी जड़े हाय बैठे करें दे। मैं बिस्मिल्लाह करा इज्जत वाले रश ढेर आई एक ज़ईफा 4 या 5 साल का जिंदा पुत्रे तारीख जिंदा ना हुसैन
ਹਜੂਮ ਢੇਰ ਹੋਵੇ ਨਾ ਕਿਸੇ ਨੂੰ ਤਲਾਸ਼ ਕਰਨ ਹੋਵੇ ਤਾਂ ਉਹਦੇ ਨਾਂ ਦੀ ਬੰਦਾ ਹਕਲ ਮਰਿੰਦਾ, ਇਹ ਜ਼ਈਫਾ ਪੁੱਤਰ ਦੇ ਨਾਂ ਸੱਡ ਵਧੀ ਮਰਿੰਦੀ ਹੈ। ਹੁਸੈਨ ਹੁਸੈਨ ਹੁਸੈਨ, ਜਿਹੜੇ ਤ੍ਰੀ ਵਾਰੀ ਹੁਸੈਨ ਆਖਿਆ ਸੀ ਨਾ, ਕਿਸਮਤ ਨੂੰ ਉੱਥੋਂ ਗੁਜ਼ਾਰਿਆ ਜਿੱਥੋਂ ਹੁਸੈਨ ਦੀ ਛੋਟੀ ਦੀ ਕਹਿ ਦੇਣਾ ਹੀ। ਬਿਲਾ ਤਸ਼ਬੀ ਬੀਬੀ ਦੀ ਨਿਗਾਹ ਪਈ ਹੈ ਤੇ ਠੱਡਾ ਸਾਹ ਭਰ ਕੇ ਆਦੀ, ਹੈ ਜ਼ਈਫਾ ਤੇਰਾ ਹੀ ਕੋਈ ਹੁਸੈਨ ਮਰ ਗਈ ਹੈ। ਆਦੀ ਜ਼ਈਫਾ ਅੱਲਾ ਮਾਨ ਕਰ, ਮੇਰਾ ਹੁਸੈਨ ਜ਼ਿੰਦਾ ਸਲਾਮਤ ਹੈ, ਤੁਸਾਂ ਕੈਦੀਆਂ ਨੂੰ ਵੇਖਣ ਆਇਆ ਈ, ਅਗਰ ਮੈਨੂੰ ਮੇਰਾ ਪੁੱਤਰ ਮਿਲ ਜਾਵੇ ਨਾ, ਮੈਂ ਵਾਅਦਾ ਕਰਦੀ ਹਾਂ ਮੈਂ ਤੇਰੀ ਕੈਦ ਆਜ਼ਾਦ ਕਰੇ ਸਾ। ਆਜ਼ਾਦ ਕਰਾਵਣ ਦਾ ਨਾਮ ਆਵਣਾਈ ਹੁਸੈਨ ਦੀ ਜ਼ਖਮੀ ਦੀ ਠੱਡਾ ਸਾਬਰੇ ਰੋ ਕੇ ਆਦੀ ਜ਼ਈਫਾ, ਸਾਡੀ ਵਧੀ ਨਿਪਸੀ, ਤੇਰਾ ਪੁੱਤਰ ਸਾਡੀ ਗੁਰਬਤ ਰੋਂਦੋ ਆ ਘਰ ਟੁਰ ਗਈ ਹੈ। ਦੰਦੀ ਵਾਲਿਓ ਜਿੱਦਾਂ ਘਰ ਆਵੇ ਚਾਰ ਜਾਂ ਪੰਜ ਸਾਲ ਦਾ ਪੁੱਤਰੇ ਮਿੱਟੀ ਤੇ ਬਹਿ ਕੇ ਲਕੀਰੇ ਮਾਰ ਕੇ ਆਦਾ ਬੈਠਾ, ਵਾਹ ਗੁਰਬਤ ਆ ਵਾਹ ਗੁਰਬਤ ਆ, ਮਾਂ ਜੂ ਹੈ ਨਾ ਤੇ ਕੋਲ ਵੰਜ ਬੈਠੀਏ ਤੇ ਗੱਲ ਚ ਬਹੀ ਪਾਈਆਂ। ਗੋਵਰ ਭਾਈ ਹਾਂ ਨਾ ਲਾ ਕੇ ਆਦੀ, ਹੈ ਬੱਚੜਾ ਤੈਨੂੰ ਕਿਸੇ ਝਿਣਕ ਦਿੱਤੀ ਏ, ਬੱਚੜਾ ਤੈਨੂੰ ਕਿਸੇ ਮਾਰਿਆ, ਤੂੰ ਕੋਈ ਬੇਵਾਰਿਸ ਏ, ਮੈਨੂੰ ਦੱਸ ਮੈਂ ਬਦਲਾ ਗਿੰਦੀ ਆ, ਬਦਲੇ ਦੇ ਨਾਮ ਆਵਣਾ। ਮਾਂ ਦੇ ਗੱਲ ਚੂ ਬਹੀ ਛੁੜੈਂਦਾ ਆਇਆ, ਇੰਜ ਨਿੱਕੇ ਨਿੱਕੇ ਹੱਥ ਬੰਨ ਕੇ ਆਦਾ, ਹਾਂ ਅੰਮਾ ਕਹਿੰਦੇ ਕੋਲੋਂ ਬਦਲਾ ਗਿਨਸੇ, ਜੇ ਮੈਨੂੰ ਰੁਆਇਆ ਉਹ ਖੂਨ ਵਧਾ ਰੋਂਦੇ। ਅੰਮਾ ਵੇਖੀ ਆਉਂਦੀਆਂ ਰੱਸੀ ਹੈਗੇ ਗੱਲ ਢੇਰੇ ਨੇ, ਅੰਮਾ ਪੱਥਰ ਮਾਰ ਕੇ ਆਦਿ ਨੇ ਬਾਗੀਏ ਨੂੰ, ਆਦਿ ਨਾ ਮਾਰੋ ਮੈਂ ਨਮਾਜ਼ੀ ਦੀ ਭੈਣਾ। ਅਲਹਮਦੁਲਿਲਾ ਅਲਹਮਦੁਲਿਲਾ ਬਿਸਮਿਲ੍ਲਾ ਕਰਾਂ, ਜਿਤਨੇ ਅਜ਼ਾਦਾਰ ਹੈ ਪੇ ਕਰਦੇ ਹੋ ਇੱਜ਼ਤ ਵਾਲਿਓ, ਤਾਰੀਖ ਆਦੀਏ ਰੋਂਦਾ ਹੋਇਆ ਦੱਸਣ ਲੱਗਿਆ ਜੋ ਅੰਮਾ ਕੌਣ ਕਹਿਦੀ ਹੈ, ਹਲਕ ਚੋਂ ਲਫ਼ਜ਼ ਨਹੀਂ ਨਿਕਲੇ, ਰੂਹ ਪਰਵਾਜ ਕਰ ਗਈ ਹੈ। ਪੁੱਤਰ ਦਾ ਜਨਾਜ਼ਾ ਚਾਹ ਕੇ ਟੁਰ ਪਈ ਹੈ ਬਾਜ਼ਾਰ ਵਾਲੇ ਪਾਸੇ। ਦਿਲ 'ਚ ਇੱਕੋ ਖਿਆਲ ਆ, ਜੇ 18 ਲੱਖ ਚੋਂ ਗੋਲ ਦਿੱਤਾ ਹੈ ਨਾ, ਇਹਦੀ ਮੇਰਾ ਦਿਲ ਮੰਨਦਾ ਬਜ਼ੁਰਮ ਕਹਿ ਦੇਣੇ, ਜਿਹੜੀ 18 ਲੱਖ ਚੋਂ ਗੋਲ ਕੇ ਦੇ ਸਕਦੀ ਹੈ ਨਾ, ਉਹ ਜਿਵਾ ਕੇ ਦੇ ਸਕਦੀ ਹੈ। ਦੰਦੀ ਵਾਲਿਆਂ ਉਹ ਪੁੱਤਰ ਦਾ ਜਨਾਜ਼ਾ ਚਾਹ ਕੇ ਉੱਥੇ ਆਈਏ ਜਿੱਥੇ ਹੁਸੈਨ ਦੀ ਜ਼ਖਮੀ ਦੀ ਖੜੀ ਆਈ। ਮੈਂ ਜ਼ਖਮੀ ਆਖਿਆ, ਕੁਝ ਬੰਦਿਆਂ ਹੈ ਕੀਤੀ ਤੇ ਕੁਝ ਹੈਰਾਨ ਨੇ। ਅੱਲਾ ਦੀ ਕਾਇਨਾਤ ਦੇ ਦੋ ਭੈਣ ਬਿਰਾ ਵੱਖਰੇ ਕੈਦੀ ਹਨ, ਬਿਰਾ 24 ਸਾਲਾਂ ਦਾ ਹੈ, ਭੈਣ 3 ਸਾਲ ਦੀ ਹੈ। ਦੰਦੀ ਵਾਲਿਓ ਜਿਹੜਾ 24 ਸਾਲਾਂ ਦਾ ਉਹੀ ਜ਼ਖਮੀ ਹੈ, ਜਿਹੜੀ 3 ਸਾਲਾਂ ਦੀ ਉਹੀ ਜ਼ਖਮੀ ਹੈ, ਜਿਹੜਾ 24 ਸਾਲਾਂ ਦਾ ਉਹੀ ਕੈਦੀ ਏ, ਜਿਹੜੀ 3 ਸਾਲਾਂ ਦੀ ਉਹੀ ਕੈਦੀ ਏ। ਹਾਏ ਨਕਰੇ ਤੇਰੀ ਆਪਣੀ ਮਰਜ਼ੀ। ਦੰਦੀ ਵਾਲਿਓ ਜਿਹੜਾ 24 ਸਾਲਾਂ ਦਾ ਉਹੀ ਬੁੱਢੜਾ ਏ, ਜਿਹੜੀ 3 ਸਾਲ ਦੀ ਉਹੀ ਬੁੱਢੜੀ ਏ। ਮਿੰਬਰ ਦੀ ਕਸਮ ਏ, ਜਿਤਨੇ ਅਜ਼ਾਦਾਰ ਟੁਰ ਆਇਓ ਸਰ ਚਵਿਆ, ਪਹਿਲੇ ਬੰਦੇ ਤੋਂ ਲੈ ਕੇ ਆਖਰੀ ਹਲਾਲੀ ਤਾਈ ਮੈਂ ਤੇਰੀ ਹਾਏ ਦਜ਼ਾ ਮੇਰਾ। ਮੈਂ ਆਖਿਆ ਜਿਹੜੀ 3 ਸਾਲ ਦੀ ਏ ਨਾ ਉਹੀ ਬੁੱਢੜੀ ਏ। ਦਸਤੂਰ ਵੇਖ, ਜਿੱਦਾਂ 24 ਸਾਲਾਂ ਦੇ ਨੂੰ ਮੁਸਲਮਾਨ ਮਾਰੇ ਨਾ ਨਾ, 3 ਸਾਲ ਦੀ ਭੈਣ ਉੱਤੇ ਵੰਜ ਜਣਦੀ ਆ, ਯਾਦੀ ਹੈ ਨਾ ਮਾਰੋ ਮੇਰਾ ਵੇਖਣ ਜੋਗਾ ਇੱਕੋ ਬਚ ਗਈ ਹੈ। ਆਦੀ ਜੇ ਮਰ ਗਿਆ ਮੈਨੂੰ ਬਿਰਾ ਛੱਡਣ ਵਾਲਾ ਕੋਈ ਨਾ ਹੋ ਸੀ, ਮੈਨੂੰ ਭੈਣ ਛੱਡਣ ਵਾਲਾ ਕੋਈ ਨਾ ਹੋ ਸੀ। ਮਿੰਬਰ ਦੀ ਕਸਮ ਹੈ, ਜਿੱਦਾਂ 3 ਸਾਲਾਂ ਦੇ ਨੂੰ ਮੁਸਲਮਾਨ ਮਾਰੇ ਨਾ ਨਾ, ਇੰਨੇ ਬਾਬੇ ਦੇ ਪਾਸੇ ਮੂੰਹ ਕਰਿਆ ਤੇ ਠੱਡਾ ਸਾਹ ਭਰ ਕੇ ਆਖਿਆ, ਬਾਬਾ ਆ ਵੇਖ ਮੈਂ ਹਰ ਨੂੰ ਛੁੜਾਇਆ, ਮੈਨੂੰ ਛੁੜਾਵਣ ਵਾਲਾ ਕੋਈ ਨਹੀਂ। ਆਦੀ ਬਾਬਾ ਜਿੰਨਾ ਛੁੜਾਵਣ ਆਈ ਉਹਨਾਂ ਦੇ ਹੱਥ ਰੁੱਝ ਗਏ। ਅਲਹਮਦੁਲਿਲਾ ਬਸ ਬਈ ਖਤਮ ਹੋ ਗਈ, 2 ਜਾਂ 4 ਮਿੰਟ ਦੀ ਬਕਾਇਆ ਮਜਲਿਸ, ਬਾਜ਼ਾਰ ਚ ਆ ਖੜੀ। ਠੱਡਾ ਸਾਹਿਬ ਵਰ ਕੇ ਆਦੀ ਇੱਜ਼ਤ ਵਾਲੀ ਕਹਿ ਦੇਣ, ਪਹਿਲੇ ਆਈ ਆਈ ਤਾਂ ਆਖਿਆ ਸੁ ਕਹਿ ਦੇਣ, ਹੁਣ ਆਖ ਲਈ ਆਦੀ ਇੱਜ਼ਤ ਵਾਲੀ ਕਹਿ ਦੇਣ। ਨਾਰਾਜ਼ ਨਾ ਹੋਵੇ ਨਾ, ਅਗਰ ਫਰਦੀ ਹੈ ਨਾ ਤਾਂ ਮੈਨੂੰ ਮੇਰਾ ਪੁੱਤਰ ਜਿਵਾ ਦੇ, ਅਗਰ ਮੇਰਾ ਕੋਈ ਹੋਰ ਪੁੱਤਰ ਹੋਵੇ ਆ ਮੈਂ ਤੇਰੀ ਕਦੇ ਮਿੰਨਤ ਨਾ ਕਰਨਾ। ਅਦੇ ਮੈਂ ਬੁੱਢਣੀ ਆ ਤੇ ਮੇਰਾ ਇੱਕੋ ਜ਼ਈਫੀ ਦਾ ਆਸਰਾ ਹੈ। ਇੱਜ਼ਤ ਵਾਲਿਓ ਜਾਂ ਹੁਸੈਨ ਦੀ ਧੀ ਨਹੀਂ ਬੋਲੀ ਜਾਂ ਉਹਨੀ ਮਾਂ ਦੇ ਵਹਿਣ ਵੱਧ ਗਏ। ਬੀਬੀ ਠੱਡਾ ਸਾਹਿਬ ਵਰਗਾ ਦੀ ਮਾਸੂਮਾ ਸਾਡੀ ਅਕਬਰ ਬਗੈਰ ਨਿਭ ਗਈ ਏ, ਇਹਨੂੰ ਇਹਦਾ ਪੁੱਤਰ ਜਿਵਾ ਦੇ। ਇੱਜ਼ਤ ਵਾਲਿਓ ਮਿੰਬਰ ਦੀ ਕਸਮ ਹੈ, ਇਮਾਮ ਸਜਾਦ ਨੇ ਦੁਆ ਦੇ ਹੱਥ ਵਧਾਏ,
ਸਾਡੇ ਤ੍ਰੈ ਸਾਲ ਦੀ ਸਯਜ਼ਾਦੀ ਰੁੱਧੇ ਹੱਥਾਂ ਨਾਲ ਆਮੀਨ ਆਖੀਏ। ਇਹਦਾ ਬਾਜ਼ਾਰ ਚ ਪੁੱਤਰ ਜ਼ਿੰਦਾ ਹੋਇਆ, ਹੱਕ ਬਣਦਾ ਹੀ ਨਾ ਮਾਲ ਦੇ ਪਾਸੇ ਵੰਜਿਆ, ਮਾਲ ਦੇ ਪਾਸੇ ਨਹੀਂ ਗਿਆ। ਇਮਾਮ ਸੱਜਾਦ ਦੇ ਕਦਮਾਂ ਤੇ ਹੱਥ ਲਾਏ, ਰੋ ਗਿਆ ਤਾਂ ਮੌਲਾ ਮੇਰੀ ਹੁਣੇ ਰੂਹ ਪਰਵਾਜ਼ ਕਰ ਗਈ ਆਈ, ਚੌਥੇ ਆਸਮਾਨ ਤੇ ਤੁਰੇ, ਨਾਨੇ ਨਾਲ ਮੇਰੀ ਮੁਲਾਕਾਤ ਹੋਈ ਏ। ਮੈਨੂੰ ਫਰਮਾਇਆ ਘਬਰਾਵੇਂ ਨਹੀਂ, ਹੁਣੇ ਬਾਜ਼ਾਰ ਏ ਤੈਨੂੰ ਮੇਰਾ ਸੱਜਾਦ ਜ਼ਿੰਦਾ ਕਰੇ ਸੀ। ਜਦੋਂ ਸੱਜਾਦ ਜ਼ਿੰਦਾ ਕਰੇ ਨਾ, ਸਲਾਮ ਕਰਨ ਦੇ ਬਾਅਦ ਹੱਥ ਜੋੜ ਕੇ ਆਖੇ ਨਾਨਾ ਪਿਆ ਦਈ ਮੇਰੀ ਅੰਧੀਆਂ ਦੀ ਭਾਰਤ ਹੋ ਗਈ। ਅੱਲਾ ਜਾਣੇ ਨੌ ਨੌ ਮੀਲ ਕਿਵੇਂ ਵਧੀਆ ਟੁਰਦੀ। ਇੱਜ਼ਤ ਵਾਲਿਓ, ਬਾਜ਼ਾਰ ਚ ਹੋਇਆ ਮੌਜੂਜ਼ਾ। ਅੱਜ ਇਹ ਨੈਟ ਦਾ ਜ਼ਮਾਨਾ, ਅੱਜ ਮੌਜੂਜ਼ਾ ਹੋਵੇ ਨਾ ਲੋਕ ਨੈਟ ਦੇ ਜ਼ਰੀਏ ਇਤਲਾਹ ਦਿੰਦੇ ਨੇ। ਉਸ ਲਈ ਗੱਲ ਹੈ ਸੀਨਾ ਬਸੀਨਾ। ਗੁਲਜ਼ਾਰ ਬਾਈ ਬਾਜ਼ਾਰ ਚ ਐਲਾਨ ਹੋਇਆ, ਕੈਦੀ ਆਏ ਨੇ ਉਹਨਾਂ ਮੁਰਦਾ ਜ਼ਿੰਦਾ ਕੀਤਾ। ਇਹ ਗੱਲ ਸੁਣੀਏ, ਮਾਲਿਕ ਅਸ਼ਤਰ ਦੀ ਧੀ ਫਰਾ, ਇਹ ਫਰਦਾ ਉਹ ਜੇ ਕੂਫੇ ਅਲੀ ਬਾਦਸ਼ਾਹ ਦੀ ਧੀਆਂ ਤੋਂ ਕੁਰਾਨ ਪੜਿਆ ਸੀ। ਮਦੀਨੇ ਇਮਾਮ ਸੱਜਾਦ ਦੀਆਂ ਜੁੱਤੀਆਂ ਸਾਫ ਕਰੇਂਦੀ, ਇਹ ਮਕਾਨ ਦੀ ਛੱਤ 'ਤੇ ਆਈ। ਇਸ ਦਾ ਕਿ ਵੇਖਾ ਤਾਂ ਸਹੀ, ਕੈਦੀ ਕਿੱਥੋਂ ਦੇ ਵਸਦੇ ਨੇ, ਇਹਨਾਂ ਮੌਜੂਦਾ ਕਿਹੋ ਜਿਹਾ ਕੀਤਾ, ਅਤੇ ਮੁਸਲਮਾਨ ਮਰਿੰਦੇ ਕਿਉਂ ਗਏ ਨੇ। ਹਾਏ ਇਤਨੀ ਕਰੇ ਤੇਰੀ ਹਾਏ ਦਾ ਨਾਲ ਲਾਜ਼ਾਦਾਰ ਗਵਾਹ ਬਣ ਜਾਵੇ। ਇਹ ਮਕਾਨ ਦੀ ਛੱਤ 'ਤੇ ਆਈਏ, ਕਿਸਮਤ ਆਖਾਂ ਮੁਕੱਦਰ ਆਖਾਂ, ਇਮਾਮ ਦਾ ਬਾਜ਼ਾਰ ਚੋਂ ਗੁਜ਼ਰ ਹੋਏ। ਹਾਲਤ ਆ ਗੱਲ 'ਚ ਵਜ਼ਨੀ ਤੌਕਈ, ਹੱਥਾਂ 'ਚ ਹੱਥ ਕੜੀਆਂ ਆਏ, ਪੈਰਾਂ 'ਚ ਬੇੜੀਆਂ ਆਏ, ਕਮਰ ਝੁੱਕੀ ਹੋਈ ਆ, ਪਾਣੀ ਨਾਲ ਖੂਨ ਵਧਾ ਰੋਂਦਾ ਸੀ। ਇਹ ਮਕਾਨ ਦੀ ਛੱਤ ਝੁੱਕੀਏ, ਇਮਾਮ ਦੇ ਪਾਸੇ ਵੇਖ ਕੇ ਆਦੀਏ, ਕੈਦੀ ਮੇਰਾ ਸਲਾਮ ਹੋਵੀ, ਸਯਦਾਂ ਦਾ ਫਰਨਾ ਮੇਰੇ ਹੀ ਸਲਾਮ ਹੋਵੀ। ਆਦੀਏ ਚਿਹਰੇ ਤੂੰ ਸ਼ਰੀਫ ਲੱਗਦਾ ਹੈ, ਬਾਜ਼ਾਰ ਅੱਜ ਧੀਆਂ ਦੇ ਨਾਂ ਨਹੀਂ ਜਮੀਦੇ। ਆਦੀਏ ਕੈਦੀ ਨੋਵਿਆ ਮੈਂ ਤੈਨੂੰ ਸਜ਼ਾ ਦੇਵਾਂ, ਤੈਨੂੰ ਪਤਾ ਹੀ ਨਹੀਂ ਮੈਂ ਮਾਲਕ ਅਸ਼ਤਰ ਦੀ ਧੀਆਂ। ਇਮਾਮ ਦੀ ਰਾਤ ਵੱਧ ਗਈ ਹੈ, ਫਰਮਾਨ ਫਰਨਾ ਤਾਂ ਹੀ ਗਰੀਬ ਸਮਝਾਏ, ਫਰਾ ਮਾਣ ਜੋ ਪਈ ਕਰੇ ਨੀ ਹੈ, ਤੂੰ ਮਾਲਕ ਅਸ਼ਤਰ ਦਿੱਤੀ ਹੈ। ਮੈਂ ਹੁਸੈਨ ਦਾ ਪੁੱਤਰਾ, ਆਦੀ ਕਿਹੜਾ ਹੁਸੈਨ, ਸੈਯਦ ਆਦੇ ਮਦੀਨੇ ਵਾਲਾ ਹੁਸੈਨ, ਆਦੀ ਕਿਹੜਾ ਪੁੱਤਰ, ਇੱਕ ਦੀ ਮੈਂ ਕਨੀਜ਼ ਆਇਮ। ਇਮਾਮ ਦੀ ਆਵਾਜ਼ ਆਉਂਦੀ ਹੈ, ਜਾਂਦੀ ਕਨੀਜ਼ ਆਵੇ ਉਹ ਸਜਾਦ ਮੈਂ, ਉਹ ਗਰੀਬ ਮੈਂ, ਸਜਾਦ ਨਾਮ ਬਣਾਈ ਚਾਰ ਕਦਮ ਅੱਗੇ ਵਧੀਏ, ਹੱਥ ਜੋੜ ਕੇ ਆਦੀ ਤੇਰੇ ਚਿਹਰੇ ਤੇ ਝੂਠ ਨਹੀਂ ਜੁੜਦਾ, ਮੇਰਾ ਦਿਲ ਨਹੀਂ ਮੰਨਦਾ, ਜਿਹੜਾ ਮੇਰਾ ਸਜਾਦ ਆਈ ਜਵਾਨ ਆਈ, ਆਦੀ ਤੇਰੀ ਕਮਰ ਝੁੱਕੀ ਹੋਈ ਹੈ, ਦਾੜੀ ਸਫੈਦ ਆ ਗਈ, ਰੋ ਰੋ ਕੇ ਸਯਦਾ ਦਾ ਮੈਦਰ ਵੇਖਾ, ਮੇਰੀ ਅਕਬਰ ਕਮਾਰ ਤਰਾੜ ਗਿਆ, ਮੇਰਾ ਥੀ ਗਿਆ ਚਮਾ, ਅਨੇ ਦਬਾਏ ਬਾਜ਼ਾਰ ਦਾ ਦਾਖਲਾ, ਹਾਏ ਵਾ ਮਾਵਾ ਦਾ ਵਾ ਗਿਆ ਜਿਗਰ ਸਜਾਦ ਦਾ ਖਾਏ, ਰੋ ਰੋ ਗਿਆ ਦਾ ਪਿਆ, ਡਿੱਠੀ ਮਾਂ ਟੁਰਦੀ ਆ, ਬੇਗੈਰ ਤਵੇ ਜਾ ਗਈ ਹੈ, ਦਾੜੀ ਰੰਗ ਬਦਲਾਏ ਰਹੇ ਨੱਚਦੇ ਕਾਤਲ। ਅੱਲਾ ਲੰਤੁਲਾ।